ਵੈਲਕਮ ਬੈਕ ਟੂ ਮਾਈ ਚੈਨਲ। ਅਤੇ ਅੱਜ ਮੈਂ ਤੁਹਾਨੂੰ ਦੱਸਣਾ ਚਾਹ ਰਹੀ ਹਾਂ, ਜਿਵੇਂ ਵਿੰਟਰ ਸੀਜ਼ਨ ਚੱਲ ਰਹੇ ਨੇ, ਸਭ ਨੂੰ, ਬੱਚਿਆਂ ਨੂੰ, ਵੱਡਿਆਂ ਨੂੰ ਕਫ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਹੈ। ਠੀਕ ਹੈ, ਅਤੇ ਰਾਤੀ ਸੌਣ ਟਾਈਮ ਤਾਂ ਇਹ ਬਹੁਤ ਜ਼ਿਆਦਾ ਹੋ ਜਾਂਦੀ ਹੈ, ਅਤੇ ਅਸੀਂ ਮੈਡੀਸਿਨ ਵੀ ਇੰਨੀ ਜ਼ਿਆਦਾ ਨਹੀਂ ਖਾਣਾ ਚਾਹੁੰਦੇ। ਅਤੇ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਨੈਚੁਰਲ ਟਿਪ, ਜਿਹਨੂੰ ਤੁਸੀਂ ਕੁਝ ਦਿਨ ਯੂਜ਼ ਕਰੋਗੇ, ਤੁਹਾਡੀ ਖਾਂਸੀ ਦੂਰ ਹੋ ਜਾਏਗੀ। ਪਹਿਲੇ ਤੁਸੀਂ ਲੈਣੀ ਹੈ ਹਰੀ ਇਲਾਚੀ। ਠੀਕ ਹੈ, ਉਹਨੂੰ ਛਿੱਲ ਲੈਣਾ ਅਤੇ ਜਿਹੜੇ ਉਹਦੇ ਦਾਣਿਆਂ ਨੂੰ ਪੀਸ ਲੈਣਾ। ਉਸ ਤੋਂ ਬਾਅਦ ਉਹਦੇ ਵਿੱਚ ਪਾਣੀ ਹੈ ਮਿਸ਼ਰੀ, ਧਾਗੇ ਵਾਲੀ ਮਿਸ਼ਰੀ, ਅਤੇ ਨਾਲ ਥੋੜ੍ਹਾ ਜਿਹਾ ਬਾਅਦ ਵਿੱਚ ਤੁਸੀਂ ਐਡ ਕਰਨਾ ਹੈ ਦੇਸੀ। ਐਂਡ ਤਿੰਨਾਂ ਚੀਜ਼ਾਂ ਨੂੰ ਤੁਸੀਂ ਲਓ 2 ਵਾਰ, ਤੁਹਾਨੂੰ ਬਹੁਤ ਬੈਨੀਫਿਟ ਹੋਏਗਾ। ਠੀਕ ਹੈ, ਤੁਹਾਨੂੰ ਕੋਈ ਮੈਡੀਸਿਨ ਖਾਣ ਦੀ ਜ਼ਰੂਰਤ ਨਹੀਂ ਹੈ। ਅਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਕਰੋ ਐਂਡ ਲਾਈਕ ਕਰੋ ਐਂਡ ਸਬਸਕ੍ਰਾਈਬ ਮਾਈ ਚੈਨਲ। ਬਾਏ।